काका जी 3 साल तीजे साल च स्टूडेंट है जी, वो लवी मेडिकल यूनिवर्सिटी से स्टूडेंट है जी, वो तीजे साल का जी। ते एक तरीक तो गए गया सी, 1 सितंबर तो मतलब कि क्लासा मतलब जो सैकंड ईयर क्लीयर करने तो बाद गया सी जी उत्थे। तो उस तो बाद उ मतलब हॉस्पिटल वगैरह उन्होंने क्लासा लगन लग गई, उत्थे जाना पैंदा सी, उस करके जी उत्थे स्टडी उहदी थर्ड ईयर दी चल रही सी। स्टडी चल रही है हुण। जिहड़ा रूस वल्लों हमला किया गया यूक्रेन ते, हुण की हालात है, कोई संपर्क होया बच्चे नाल? हालात तां तकरीबन डर तां लग रहा है जी बहुत ज़्यादा, जिहड़े हिसाब नाल 2 दिन पहलां लड़ाई हो रही सी जी बहुत ज़्यादा, ते अजे वी लड़ाई हो रही है जी। डर तां लगदा ही है जी, इहने कितें ना कितें की मतलब कई वारी पहलां कहिंदे सिविलियन ते नहीं, कितें कितें अटैक वगैरह होए ने जी, उहदे करके डर तां देखो जी स्वभाविक हुंदा ही है जी। कित्थे रहि रहे बच्चे इस टाइम? होस्टल 'च हैं, बंकरां 'च हैं, किस तरह? अलग अलग बच्चे ने जी, जिहड़े दूजियां साइडां ते ने उह तां बंकरां दे विच ने, इह लवीव दे सी, पोलैंड बॉर्डर दे नेड़े सी जी इह। तो इधर थोड़ी जी मतलब ठीक सी माहौल, थोड़ा जहाँ करके होस्टल के ही जी, 8 नंबर होस्टल। तो किस तरह दस रहा है, की अपील कर रहा है तो किस तरह तो उससे, किन्ने बच्चे हो रहे हैं? बच्चे तो तकरीबन 8-10 जी रूम रूम के कट्ठे, इन्होंने ही कही कट्ठे रहो, चलो जिन्ना चेर मतलब थोड़ा जहाँ हौसला रहता जी, इस करके कट्ठे ही जी। ਤੇ ਆਲੇ ਦੁਆਲੇ ਦਾ ਕੋਈ ਬੱਚਾ ਤੁਹਾਡੇ ਨੌਲੇਜ ਮੇ ਹੋਵੇ ਯੂਕਰੇਨ 'ਚ, ਤੁਹਾਡੇ ਬੇਟੇ ਦੇ ਨਾਲ ਇੱਥੇ ਆਪਣੇ ਆਸ ਦੁਆਲੇ? ਆਪਣੇ ਸਮਾਣੇ ਇੱਥੇ ਦਾ ਤਾਂ ਨਹੀਂ ਮੇਰੇ ਨੌਲੇਜ ਦੇ ਵਿੱਚ ਹੀ ਹੈਗੇ ਉਹ, ਬਾਕੀ ਉਹਦੇ ਮਤਲਬ ਜਿਹੜੇ ਜੂਨੀਅਰ ਜਾਂ ਉਹ ਤਕਰੀਬਨ ਉਹਨੂੰ ਹੋਏਗਾ ਸ਼ਾਇਦ ਜੀ ਇਹਦੇ ਨੌਲੇਜ। ਠੀਕ ਹੈ। ਤੇ ਹੁਣ ਕੀ ਅਪੀਲ ਕਰ ਰਿਹਾ ਬੱਚਾ ਤੁਹਾਨੂੰ ਦੱਸ ਰਿਹਾ, ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ? ਇਹੀ ਅਪੀਲ ਕਰਦੇ ਜੀ, ਤਕਰੀਬਨ ਰਾਤ ਆਏ ਸੀਗੇ ਜੀ ਪੋਲੈਂਡ ਤੋਂ, ਉਹਨਾਂ ਦੇ ਆਪਣੇ ਜਿਹੜੇ ਪੋਲੈਂਡ ਬਾਰਡਰ 'ਤੇ ਲੈ ਕੇ ਜਾਣ ਵਾਸਤੇ, ਅਤੇ ਉੱਥੇ ਤਕਰੀਬਨ ਬੱਚਿਆਂ ਨੂੰ ਲੈ ਗਏ ਸੀ, ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਜਾਂ ਟੈਂਪਰੇਚਰ ਬਹੁਤ ਡਾਊਨ ਆ ਜੀ ਉਸੇ, ਅਤੇ ਉਹ ਇਹੀ ਕਹਿੰਦੇ ਨੇ ਕਿ ਉਹ ਕੁਝ ਕਹਿੰਦੇ ਨੇ ਵਾਪਸ ਜਾਓ, ਹੁਣ ਵਾਪਸ ਜਾਣ ਤੋਂ ਵੀ ਬੱਚੇ ਨੂੰ ਥੋੜ੍ਹਾ ਡਰ ਲੱਗਦਾ ਜੀ, ਇਸ ਕਰਕੇ ਉੱਥੇ ਇਹ ਕਰਕੇ ਇਹੀ ਕਹਿੰਦੇ ਨੇ ਵੀ ਜਿਹੜੀਆਂ ਫਲਾਈਟਾਂ ਜਿਹੜੀਆਂ ਥੋੜ੍ਹੀਆਂ ਜ਼ਿਆਦੀਆਂ ਕਰਨ, ਤਾਂ ਕਿਵੇਂ ਬਾਰਡਰ ਵਗੈਰਾ ਖੋਲ੍ਹਣ, ਬਾਰਡਰ ਜੇ ਓਪਨ ਨਹੀਂ ਹੋਏ ਕੋਈ ਜੀ, ਤਕਰੀਬਨ ਹਕੀਕਤ 'ਚ ਨਹੀਂ ਹੋਇਆ ਜੀ ਕੁਛ ਵੀ ਜੀ। ਪੋਲੈਂਡ ਅਤੇ ਯੂਕਰੇਨ ਦਾ ਬਾਰਡਰ ਅਜੇ ਨਹੀਂ ਖੁੱਲ੍ਹਿਆ ਜੀ, ਹਜੇ ਨਹੀਂ ਖੁੱਲ੍ਹੇ ਜੀ ਬਾਰਡਰ 'ਤੇ, ਤਕਰੀਬਨ ਬੱਚੇ ਖੜ੍ਹੇ ਨੇ ਲੰਬੀਆਂ ਲੰਬੀਆਂ ਕਤਾਰਾਂ। ਕਿੰਨੇ ਕੁ ਬੱਚੇ ਹੋਣੇ ਜਿਹੜੇ ਬਾਰਡਰ 'ਤੇ ਇਸ ਟਾਈਮ ਖੜ੍ਹੇ? ਬਾਰਡਰਾਂ ਦੇ ਵਿੱਚ ਤਕਰੀਬਨ ਸਾਰੇ ਤਕਰੀਬਨ 4-5 ਸੌ ਤੋਂ ਉੱਪਰ, 1000 ਜਾਂ 2-2 ਹਜ਼ਾਰ ਬੱਚੇ ਲੱਗ ਲੱਗੇ ਬਾਰਡਰ 'ਤੇ, ਕਿਤੇ ਤਾਂ ਇੱਦੂ ਜ਼ਿਆਦਾ ਨਹੀਂ ਜੀ ਬੱਚੇ, ਬਹੁਤ 5-5 ਹਜ਼ਾਰ ਦੇ ਤਕਰੀਬਨ ਦੂਜੇ ਬਾਰਡਰ 'ਤੇ। ਤੁਸੀਂ ਕੀ ਅਪੀਲ ਕਰਦੇ ਹੋ ਭਾਰਤ ਸਰਕਾਰ ਤੋਂ? ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜਿਹੜੀਆਂ ਫਲਾਈਟਾਂ ਨੇ ਇੱਕ ਦੋ ਹੋਰ ਵਧਾਉਣ ਜੀ, ਕਿਵੇਂ ਨਾ ਕਿਵੇਂ ਕਰਕੇ ਜੀ ਉਹ ਬੱਚੇ ਜਿਹੜੇ ਛੇਤੀ ਛੇਤੀ ਪਹੁੰਚਣ, ਬਿਲਕੁਲ ਸੇਫ ਜੀ, ਔਰ ਉਸ ਤੋਂ ਬਾਅਦ ਜਿਵੇਂ ਜਿਹੜੀ ਪੜ੍ਹਾਈ ਜਿਹੜੀ ਵੱਲ ਜਿਵੇਂ ਆਨਲਾਈਨ, ਉਹ ਵੀ ਸਾਰਾ ਕੁਝ ਫਿਊਚਰ ਹੈ ਉਹਦਾ, ਬਿਲਕੁਲ ਸੇਫ ਰਹੂਗੀ ਜੀ। ਯੂਕਰੇਨ ਦੇ ਵਿੱਚ ਵੀ ਯੂਨੀਵਰਸਿਟੀ ਦੇ ਵਿੱਚ ਸਟੱਡੀ ਕਰ ਰਿਹਾ ਹੈ, ਤੁਹਾਨੂੰ ਪਤਾ ਹੀ ਉੱਥੇ ਜਿਹੜੀ ਜੰਗ ਕਰਕੇ ਹਾਲਾਤ ਬਣੇ ਨੇ, ਬੱਚੇ ਬਹੁਤ ਖੱਜਲ ਖੁਆਰ ਹੋ ਰਹੇ ਹੈ। ਅੰਬੈਸੀ ਤੋਂ ਜਲਦੀ ਹੈਲਪ ਕਰਨ ਲਈ ਉਮੀਦ ਕਰਦੇ ਹਾਂ, ਕਿਉਂਕਿ ਰਾਤ ਦੇ ਬੱਚੇ ਉੱਥੇ ਬਹੁਤ ਪ੍ਰੋਬਲਮ ਦੇ ਵਿੱਚ ਨੇ, ਪੁਖਤਾ ਪ੍ਰਬੰਧ ਕਰਕੇ ਉਹਨਾਂ ਨੂੰ ਸਹੀ ਸਮੇਂ 'ਤੇ ਉਰੇ ਲਿਆਂਦਾ ਜਾਵੇ। ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਜੀ।